बिस्मिल्लाह रहमान रहीम। सज्जनों ते मित्रों अस्सलाम वालेकुम। वेलियो साडी अज दी वीडियो दी मेहमान शख्सियत दा नाम चाचा बरकत अली है। चाचा बरकत अली दा पिंड तुआना तहसील जफरबाल ते जिला नारोवाल है। ये तुहाना काटल बरादरी का पिंड है ते आओ फिर चाचे बरकत अली नूं मिलिए ते इन्हां कोलों पुरानियां गल्लां बातां पुछिए ते इन्हां नाल पुरानियां यादां शेयर करिए ते इन्हां दी जिंदगी दे पुराने बरके फोड़िए ते इन्हां नूं पुछिए कि तुसीं अपनी जिंदगी च की देखिया है। आओ फिर मिलिए चाचे बरकत अली नूं। दोस्तों मैं ये भी वाजा करना चाहना कि चाचा बरकत अली जिहड़े बजुर्ग ने ये मेरे वालद मरहूम मम्मा सदीक दे सक्के मामे दे लड़के ने। मेरे बाबा जी दी शादी तुहाणी होई दी सी ते मेरे बाबा जी दे नानके भी तुआने सन। मेरे बाबा जी दा नाम ताजदीन नंबरदार सी जिनी के रजवालू रियासत जम्मू चू वो तुआने होए दे सन। ते साडे खानदान दा पिछला बजुर्ग ते हुण कोई रिहा नहीं ते ये बजुर्ग रिश्तेदार साडे है सन। ते मैनू अपने पिंड पुराने पिंड की बड़ी याद सतांदी सी ते मैं चाहना सां कि किसे तरह मैनू थोड़ियां बहुतियां मालूमात मिल जान उस पिंड दे मुतलका। ते मैं इस वास्ते ये बजुर्गों को लाया ते ये क्योंकि बचपन च उत्थे जांदे रहंदे सन हरिद्वार ते उत्थे महीना महीना दो दो महीने रहंदे सन ते मैं सोचिया कि इन्हां को कुछ मालूमात मिल जाएगियाँ ते इस गर्ज वास्ते मैं ये बजुर्गों को चाचे बरकत अली को लाया। मेरे वालिद साहब दे ये मामे सके मामे दे लड़के ने। मेरे वालिद साहब दे इत्थे चार मामे दे लड़के सन जिन्हां चों वड्डा ये ने बरकत अली, उस तों छोटा मुहम्मद हसैन सी वो फौत हो गया है, उस तो छोटा इकबाल सी भी फौत हो गया है, उस तो छोटा अब्दुल गनी है वो हजात है लेकिन वो भी बीमार है ते ये माशाल्लाह अजे सेहतमंद ने ते बाहर पहली च काम कर रहे सन। ते मैं इत्थों इन्हां नूं मिलने वास्ते आया ते इन्हां नाल सोचा कि पुरानियां गल्लां शेयर कर लां कि थोड़ा बहुता कोई इन्हां कोलों पुछ लां शायद कोई मालूमात होण। ते इस वास्ते इन्हां नाल इन्हां नूं मैं तकलीफ दित्ती ते इन्हां कोलों मैं गल्लां बातां पुछियां जिहड़ियां कि जिंदगी च याद यादगार रहणगियां ते बाकी गल्लां बातां असां उन्हां कोलों ही पुछने आं। आओ फिर मिलिए चाचे बरकत अली। चाचा अस्सलाम वालेकुम। वालेकुम सलाम जी, की हाल है? चंगा अपना सुनाओ। ठीक ठाक, अपनी सुनाओ। अपना की नाम है? बरकत जी। वालिद साहब का की नाम है? शफी, मोहम्मद शफी। मोहम्मद शफी। ते दादा जी का पता कोई? हाँ दादा का पता। की नाम है? अलादाद। अलादाद, ठीक है ठीक है। जिथे अं बैठे के पिंड है भला? तुआना। तुआना ये आले दुआले के पिंड ने भला? मराल। अच्छा। छत्तर। अच्छा जी। पर बेहड़। अच्छा जी। हाँ और पिंड बड़े ने कुलियां। अच्छा जी। हाँ ते तुगलपुर। अच्छा। हाँ ते तुही कोई रियासत दे मुतलक भी जानते हो थोड़ा बहुत? हाँ जानते हैं। मतलब किस तरह के? मैं उधर जाता रहा रिश्तेदारी। रिश्तेदारी कोई साडे मतलब के रजवाल दे मुतलक जानते हो? हाँ जानते हैं जी। उत्थे तुहाडी की रिश्तेदारी सी? उत्थे मेरी फुफी सी। ठीक है ठीक। हाँ ते ओ पिंड दा नक्शा कोई दसो थोड़ा बहुत सुनो। अच्छा, पिंड दा किस तरह मंडा के पिंड ही किस तरह दा माहौल ही किन्ना क बड़ा पिंड ही किड्डा बड़ा पिंड ही? छोटा के छोटा के पिंड ही, बड़ा बड़ा नहीं सी। किन्ने के तकरीबन घर होणगे तुहाडे? होणे ना 30 25 घर। 30 35 घर, ठीक है ठीक है। ते उहनां विच मसलन तुहाडी फुफी दा जिहड़ा घर ही ओह मंडा किहड़े पासे करके? ओह पिंड दे गब्बे जी घर ही जिहड़ा थोड़ा गब्बे जी घर। हां थोड़ा जिहा गब्बे सी।
ਤੇ ਫੁੱਫੜ ਤੁਹਾਡਾ ਲੰਬੜਦਾਰ ਸੀ? ਹਾਂ ਲੰਬੜਦਾਰ ਸੀ, ਉਹਦੇ ਪਿੰਡ ਦਾ ਤਾਜਦੀਨ। ਠੀਕ ਹੈ, ਕੀ ਨਾਂ ਸੀ ਉਹਦਾ ਵਾਲਾ? ਤਾਜਦੀਨ, ਤਾਜਦੀਨ। ਠੀਕ ਠੀਕ। ਅਤੇ ਜਿਹੜਾ ਉਹ ਤੁਹਾਡਾ ਉੱਥੇ ਮੁੰਡਾ ਫੁੱਫੜੀ ਦਾ ਘਰ ਸੀ, ਉਹਦੇ ਕਿੰਨੇ ਕਮਰੇ ਹਨ ਕੋਈ ਤਕਰੀਬਨ? ਉਹਦੇ ਕਮਰੇ ਹਨ ਜੀ, ਕੋਈ ਇੱਕ ਬਰਾਂਡਾ ਸੀ ਪਿੱਛੇ, ਕੋਈ ਦੋ ਕੋਠੜੀਆਂ ਹਨ ਵੀ। ਅੱਛਾ ਜੀ। ਹਾਂ, ਅਤੇ ਲਹਿੰਦੇ ਪਾਸੇ ਉਹਦਾ ਮੂੰਹ ਸੀ। ਅੱਛਾ, ਬਾਹਰ ਵਾਲੇ ਦਰਵਾਜ਼ੇ ਦਾ ਲਹਿੰਦੇ ਪਾਸੇ ਮੂੰਹ? ਹਾਂ, ਲਹਿੰਦੇ ਪਾਸੇ ਮੂੰਹ। ਠੀਕ ਹੈ, ਠੀਕ। ਅਤੇ ਉਹਦੇ ਨਾਲੋਂ ਕੋਈ ਨਾਲਾ ਵੀ ਵਗਦਾ ਰਿਹਾ? ਨਾਲਾ ਚੜ੍ਹਦੇ ਪਾਸੇ ਵਗਦਾ ਸੀ, ਕੋਠਿਆਂ ਨੂੰ ਪਿੱਛੇ ਚੜ੍ਹਦੇ ਪਾਸੇ ਨੂੰ। ਹਾਂ, ਪਿੱਛੇ ਨਾਲਾ ਵਗਦਾ ਸੀ, ਕੋਠਿਆਂ ਨੂੰ ਪਿੱਛੇ ਸੀ ਉਹ। ਠੀਕ ਠੀਕ। ਹਾਂ, ਅਤੇ ਉੱਥੋਂ ਨਾ ਮਸਲ ਕੋਈ ਜਾਲਦਾਰ ਦਾ ਪਤਾ ਵੀ ਉਹ ਇਲਾਕੇ ਦਾ ਕਿਹੜਾ ਕੋਈ ਜਾਲਦਾਰ ਸੀ? ਜਾਲਦਾਰ ਦਾ ਨਹੀਂ ਪਤਾ ਜੀ, ਉਹ ਨਹੀਂ ਪਤਾ, ਮੈਨੂੰ ਝੂਠ ਮਾਰਿਆ, ਇਸ ਚੀਜ਼ ਦਾ ਨਹੀਂ ਪਤਾ, ਉਹ ਨਹੀਂ ਕਿਉਂ ਆਖਣਾ ਚਾਹੀਦਾ। ਅੱਛਾ ਚਾਚਾ ਜੀ, ਭਲਾ ਰਜਵਾਲ ਦਾ ਜਿਹੜਾ ਥਾਣਾ ਸੀ ਉਹ ਕਿਹੜਾ ਸੀ? ਰਾਮਗੜ੍ਹ ਖਿੜੀ। ਰਾਮਗੜ੍ਹ ਖਿੜੀ, ਰਾਮਗੜ੍ਹ ਖਿੜੀ। ਅਤੇ ਆਪਣੀ ਉਹਦੀ ਤਹਿਸੀਲ ਕਿਹੜੀ ਸੀ? ਸਾਂਬਾ। ਸਾਂਬਾ ਅਤੇ ਜ਼ਿਲ੍ਹਾ? ਜੰਮੂ। ਜੰਮੂ ਜੰਮੂ ਜੰਮੂ। ਠੀਕ ਹੈ, ਠੀਕ ਠੀਕ ਹੈ, ਮਿਹਰਬਾਨੀ। ਅਤੇ ਉੱਥੇ ਤੁਹਾਡੀ ਮੁੰਡੇ ਜਿੰਨੀ ਰਿਸ਼ਤੇਦਾਰੀ ਦੇ ਬਿਨਾਂ 'ਤੇ ਮੁੰਡੇ ਉੱਥੇ ਰਹਿੰਦੇ ਰਹੇ ਤੁਸੀਂ? ਹਾਂ, ਰਿਸ਼ਤੇਦਾਰੀ। ਅਤੇ ਕਿੰਨੀ ਕਿੰਨੀ ਦੇਰ ਕੋਈ ਰਹਿੰਦੇ ਆ? ਕਿੰਨੀ ਕੁ ਦੇਰ? ਮਹੀਨਾ ਮਹੀਨਾ, ਦੋ ਦੋ ਮਹੀਨੇ ਵੀ ਰਿਹਾ ਮੈਂ ਉੱਥੇ। ਅੱਛਾ ਜੀ, ਯਾਨੀ ਤੁਹਾਨੂੰ ਸਹੀ ਸੰਭਾਲ ਆ? ਸਹੀ ਸੰਭਾਲ ਆ ਜੀ ਉੱਥੋਂ ਦਾ ਮੈਨੂੰ। ਅੱਛਾ ਜੀ, ਠੀਕ ਠੀਕ। ਹੋਰ ਕੋਈ ਉੱਥੋਂ ਦਾ ਕੋਈ ਯਾਦਗਾਰ ਕੋਈ ਵਾਕਿਆ ਦੱਸੋ, ਕੋਈ ਰਿਆਸਤ ਦਾ ਜਦੋਂ ਰਹਿੰਦੇ ਰਹੋ? ਕੋਈ ਕਮਾਲ ਬੜਾ ਹੁੰਦਾ ਸੀ, ਜਵਾਰ ਬੜੀ ਹੁੰਦੀ ਸੀ। ਜ਼ਮੀਨ ਕੈਸੀ ਸੀ? ਬਿਲਕੁਲ ਜ਼ਮੀਨ ਕੈਸੀ, ਜ਼ਮੀਨ ਚੰਗੀ ਸੀ ਉੱਧਰ, ਸਭ ਕੁਛ ਉੱਧਰ ਹੁੰਦਾ, ਖੱਖੜੀ ਦੁਆਣਾ ਬੇਭਾਵ ਦਾ, ਖਜੂਰਾਂ ਦੇ ਬੂਟੇ ਹਨ ਉੱਧਰ। ਅਤੇ ਕੀ ਕੋਈ ਪਾਣੀ ਦਾ ਜ਼ਰੀਆ ਕੀ ਸੀ ਉੱਥੇ? ਪੈਲੀਆਂ ਪੁਲੀਆਂ ਨੂੰ ਲਾਉਣ ਦਾ ਪਾਣੀ? ਪਾਣੀ ਸ਼ਾਣੀ ਹੈ ਹਨ, ਪਾਣੀ ਵੀ ਖੂਹਾਂ ਛੂਹਾਂ ਦੇ ਪਾਣੀ ਹੁੰਦੇ, ਖੂਹ ਛੂਹ ਹੈ? ਹਾਂ, ਖੂਹਾਂ ਛੂਹਾਂ ਦੇ ਪਾਣੀ ਹੁੰਦੇ ਹਨ। ਅੱਛਾ ਜੀ। ਹਾਂ, ਟਰਪਾਨਾ ਸ਼ਰਪਾਨਾ ਉਦੋਂ ਨਾਲ ਕੋਈ ਵੀ ਨਹੀਂ ਆ। ਅਤੇ ਪਿੰਡ ਕੋਈ ਖੂਹ ਹੈ? ਪਿੰਡ ਇੱਕ ਖੂਹ ਪਿਆ ਸੀ, ਬੂਹੇ ਇੱਕ ਖੂਹ ਹੈ ਸੀ। ਹਾਂ, ਕੀ ਜਿਹੜਾ ਆਲੂ ਹੁੰਦੀ ਹੈ ਕਿਸੇ ਦੇ ਖੂਹ ਦੀ ਨਾਂ ਦਾ, ਫਲਾਣੇ ਦਾ ਖੂਹ ਜਾਂ ਕੋਈ ਖੂਹ ਜਾਂ ਜੀ? ਸਾਰੇ ਪਿੰਡ ਦਾ ਮਸਕਰਾ? ਸਾਰੇ ਪਿੰਡ ਦਾ ਮਸਕਰਾ ਸੀ, ਸਾਰੇ ਪਿੰਡ ਦਾ ਇਕੱਠਾ ਪਾਣੀ ਪੀਂਦੇ ਹਨ ਜੀ ਉੱਥੇ ਸਾਰੇ। ਠੀਕ ਹੈ, ਠੀਕ। ਇੱਕ ਹੀ ਖੂਹ ਸੀ? ਇੱਕ ਖੂਹ ਸੀ ਉਸ ਪਾਸੇ। ਅਤੇ ਮਸਜਿਦ ਵੀ ਆਈ ਕੋਈ? ਮਸਜਿਦ ਵੀ ਆਈ। ਅਤੇ ਕੋਈ ਮਸਜਿਦ ਦੇ ਇਮਾਮ ਦਾ ਕੋਈ ਪਤਾ ਹੈ ਨਾਂ ਸਾ ਜੀ? ਉਹਦਾ ਵੀ ਨਹੀਂ ਮੈਨੂੰ ਪਤਾ, ਮੈਂ ਕਿਉਂ ਜਾਂਦਾ ਰਿਹਾ ਮੈਂ? ਚਲੋ ਠੀਕ ਹੈ, ਠੀਕ ਹੈ। ਮੈਂ ਬੰਦਾ ਝੂਠ ਨਹੀਂ ਮਾਰਨਾ ਚਾਹੀਦਾ। ਅਤੇ ਪਿੰਡ ਕੋਈ ਤਲਾਬ ਵੀ ਆਈ ਕੋਈ? ਹਾਂ, ਛੱਪੜ ਵੀ ਆਇਆ ਸੀ ਇੱਕ ਛੋਟਾ। ਅੱਛਾ ਜੀ, ਉਹ ਕਿਹੜੇ ਪਾਸੇ ਸੀ ਪਿੰਡ ਦੇ? ਉਹ ਚੜ੍ਹਦੇ ਪਾਸੇ ਸੀ ਮੇਰੇ ਅੱਜ। ਨਾਲੇ ਚੁੱਕੇ ਪਾਣੀ ਵੱਧ, ਨਾਲੇ ਚੁੱਕੇ ਲੋਕ ਡਾਂਡੇ। ਨਾਲਾ ਚੜ੍ਹਦੇ ਪਾਸੇ ਵਗਦਾ? ਹਾਂ, ਚੜ੍ਹਦੇ ਪਾਸੇ ਅਤੇ ਨਾਲੇ ਚੁੱਕੇ ਪਾਣੀ ਲੋਕ ਡਾਂਡੇ। ਅਤੇ ਨਾਲੇ ਨੂੰ ਕੀ ਕਹਿੰਦੇ ਰਹੇ ਹਨ? ਕੋਈ ਜਿਸ ਤਰ੍ਹਾਂ ਹੁੰਦਾ ਨਾ ਕੋਈ ਚੋਈ ਜਾਂ ਭੋਬੀ? ਉਹ ਪਾਰਾ ਹਮੇਸ਼ ਵਗਦਾ ਰਹਿੰਦਾ ਸੀ ਪਾਣੀ ਜੀ ਉਹਦੇ ਵਿੱਚ। ਨਹੀਂ, ਉਹਨੂੰ ਉਹਦਾ ਨਾਂ ਨਾਲਾ ਹੀ ਕਹਿੰਦੇ ਰਹੇ? ਨਾਲਾ ਹੀ ਕਹਿੰਦੇ? ਨਾਲਾ ਹੀ ਕਹਿੰਦੇ? ਨਾਲਾ ਹੀ ਕਹਿੰਦੇ? ਨਾਲਾ ਹੀ ਕਹਿੰਦੇ? ਠੀਕ ਹੈ, ਠੀਕ। ਅਤੇ ਇਹ ਕਿਹੜਾ ਪਿੰਡ ਆ ਤੁਹਾਡਾ? ਇਹ ਧੁਆਣਾ? ਹਾਂਜੀ। ਅਤੇ ਇੱਥੇ ਤੁਸੀਂ ਮਤਲਬ ਤੁਸੀਂ ਮੁੰਡਾ ਕਾਟਲ ਬਰਾਦਰੀ ਦਾ ਰਿਸ਼ਤਾ? ਕਾਟਲ ਬਰਾਦਰੀ ਸਾਡੀ, ਕਾਟਲ ਬਰਾਦਰੀ, ਕਾਟਲ ਬਰਾਦਰੀ। ਅਤੇ ਇਹ ਕਾਟਲ ਬਰਾਦਰੀ ਇੱਥੇ ਕਿੰਨੇ ਕੁ ਪਿੰਡ ਨੇ? ਇੱਥੇ ਪਿੰਡ ਜੀ ਕੋਈ ਦੋ ਤਿੰਨ ਪਿੰਡ ਨੇ। ਅਤੇ ਕੋਈ ਨਾਂ ਪਤਾ ਵੀ ਕਿਹੜਾ ਕਿਹੜਾ ਪਿੰਡ ਆ? ਨਾਂ ਲਓ। ਡੇਲਰਾ ਜੇ? ਅੱਛਾ ਜੀ। ਇੱਕ ਇੱਥੋਂ ਗਿੱਦੜਪੁਰਾ? ਅੱਛਾ, ਨਾਲੇ ਹੀ ਜਾਓ ਨਾਲੇ ਹੀ। ਇੱਕ ਡੇਲਰਾ, ਇੱਕ ਇੱਥੇ ਗਿੱਦੜਪੁਰ, ਗਿੱਦੜਪੁਰ, ਇੱਕ ਧੁਆਣਾ, ਇੱਕ ਧੁਆਣਾ। ਅੱਛਾ, ਇਹੋ ਤਰੇ ਪਿੰਡ ਨੇ ਇੱਥੇ ਕਾਟਲਾ ਦੇ। ਅੱਛਾ ਜੀ। ਹਾਂ, ਇਹ ਜਿਹੜੇ ਲੇਸਰ ਲੂਸਰ ਨੇ ਇਹ ਕੀ ਨੇ? ਲੇਸਰ ਵੀ ਕਾਟਲਾ ਦਾ ਪਿੰਡ ਹੈ। ਅੱਛਾ। ਹਾਂ, ਅਤੇ ਤਲਣ ਵੀ ਕੋਈ? ਤਲਣ ਜਾਂ ਤਲਣ ਵੀ ਥੋੜ੍ਹੇ ਜਿਹੇ ਕਾਟਲਾ ਦੇ ਘਰ ਹੈ। ਅੱਛਾ ਜੀ। ਹਾਂ, ਇਹ ਬਾਬਾ ਮਸਲ ਕੋਈ ਇੱਥੇ ਕੋਈ ਦਰਜਨ ਦੋ ਤੇ ਮੇਰੇ ਖਿਆਲ ਕੋਈ ਹੋਣੇ ਨੇ ਕਾਟਲ ਕੂਟਲ ਪੁਰਾਣੇ? ਆਹ ਪੁਰਾਣੇ ਕਾਟਲ ਹੈ, ਵੇਲੇ ਵੇਲੇ ਰਹਿ ਗਏ। ਆਹ ਪਿਛਲੇ ਪੋਚ ਜੀ ਮਰ ਗਏ ਨੇ ਕਾਫੀ ਚਿਰ ਹੋ ਗਿਆ। ਠੀਕ ਹੈ, ਠੀਕ ਹੈ, ਠੀਕ। ਤੇ ਇੱਥੇ ਹੀ ਮੁੰਡਾ ਤੁਹਾਡੇ ਮੁੰਡਾ ਖੁੱਫੜ ਜੀ ਮੁੰਡਾ ਇੱਥੇ ਆਉਣਾ ਜਾਣਾ ਵਾਹਵਾ ਮੁੰਡਾ ਖਰਿਆ? ਬੜੀ ਇੱਥੇ ਆਰਾਮ। ਉਹਨਾਂ ਦੀ ਕੋਈ ਜ਼ਿੰਦਗੀ ਦਾ ਕੋਈ ਯਾਦਗਾਰ ਕੋਈ ਵਾਕਿਆ ਕੋਈ ਇੱਥੇ ਮੁੰਡਾ ਕਿ ਇੱਕ ਦਫ਼ਾ ਦੇਣ ਕਹਿੰਦੇ ਨੇ ਕੋਈ ਢੱਗਾ ਢੁੱਗਾ ਕੋਈ ਖਰੀਦਣ ਆਇਆ ਉੱਧਰੋਂ ਕੀਮਾ ਕੋਈ ਢੱਗਾ ਲੈਣ ਆਇਆ ਸੀ? ਕੋਈ ਕੀਮਾ ਕੋਈ ਮਸਲ ਮਨਾਸ ਮਨਾਸ ਜੀ? ਹਾਂ, ਉਹਦੀ ਕੋਈ ਗੱਲ ਦੱਸੋ, ਕਿਹੜੀ ਗੱਲ ਕੋਈ ਹੈ ਕੋਈ ਯਾਰ ਭਾਈ? ਉਹ ਢੱਗਾ ਲੈਣ ਆਇਆ, ਢੱਗਾ ਲੈਣ ਆਇਆ ਸੀ ਮੁੰਡਾ ਕਿ ਇੱਥੇ ਉਦੋਂ ਢੱਗਾ ਲੈਣ ਆਇਆ ਸੀ? ਉਦੋਂ ਦਾਇਰੇ ਮੁੰਡਾ ਕਿ ਬਿਠਾਇਆ ਉੱਥੇ? ਹਾਂ, ਦਾਇਰੇ ਬਿਠਾਇਆ, ਹਾਂ ਬਿਠਾਇਆ ਸੀ। ਉਹ ਬੰਦਾ ਸਾਦਾ ਜਿਹਾ ਸੀ ਮੁੰਡੇ ਕੋਲ, ਕੱਪੜੇ ਕੁਪੜੇ ਪਾਏ ਰਹੇ ਤੇ ਪਿੰਡ ਵਾਲੇ ਸੋਚਾਂ ਚ ਭੈਣ ਜੀ ਕੀ ਖਰੀਦਣਾ ਤੇ ਐਂਜੀ ਬਿਠਾ ਲਿਆ ਮੁੰਡੇ ਕਿਤੇ 100 ਰੁਪਇਆ ਲੱਭਦਾ ਨਹੀਂ ਸੀ ਤੇ ਉਸ ਵਕਤ ਬੰਦਾ ਬੜੇ ਪੈਸੇ ਵਾਲੇ ਤੇ ਲੇਕਿਨ ਕੱਪੜੇ ਸਾਦਾ ਕੱਪੜੇ ਤਾਲੇ ਕੇ ਬਾਅਦ ਲੋਕ ਕੋਈ ਤੰਗ ਕਰਦੇ ਆ ਕੀ? ਫਿਰ ਬਜ਼ੁਰਗ ਦੱਸਦੇ ਨੇ ਕਿ ਉਹਨੂੰ ਮਸਲ ਇੱਥੇ ਐਵੇਂ ਦਾਰੇ ਹੈ ਨਾ ਉਹਨਾਂ ਦਾਰੇ ਬੈਠੇ ਹੋਣੇ ਬੰਦੇ ਜੀ ਉੱਥੇ ਕਰੋ ਸੋ ਉੱਥੇ ਚੱਲ ਗਿਆ ਤੇ ਉੱਥੇ ਬੋਰਡ ਜੀ ਜਾਂ ਕੀ ਆ ਦਰਖਤ ਉਹਦੇ ਥੱਲੇ ਬਿਠਾ ਰਿਹਾ ਆਪੂ ਮੰਜੀਆਂ ਦੇ ਬਹਿ ਗਏ ਤੇ ਉਧਰੋਂ ਕਿਤੇ ਬਾਬੇ ਹੋਰੀ ਗਏ ਉਹ ਆ ਜਾਣਾ ਜਿਹੜੇ ਦੇਖਿਆ ਕੀਮੀਆਂ ਮੀਆਂ ਕੀਮਾ ਥੱਲੇ ਬੈਠਾ
ਇਹਨੂੰ ਕਿਉਂ ਥੱਲੇ ਬਿਠਾ ਰਹੇ? ਸਾਦਾ ਜਿਹਾ ਬੰਦਾ ਟੱਗਾ ਲੈਣਾ, ਟੱਗਾ ਲੈਣੇ ਭਲਾ ਇਹਨੇ ਲੈਣੇ ਵਾਲੀ ਹਾਲਤ ਹੈ? ਤੁਸੀਂ ਤੁਹਾਡੇ ਨਿੱਕੇ ਗੱਲ ਕਰੋ, ਇਹ ਕਹਿੰਦਾ ਟੱਗਾ ਲੈਣੇ ਵਾਲੀ ਹਾਲਤ ਹੈ ਇਹਦੀ। ਉਹ ਕਹਿਣ ਲੱਗਾ ਫਿਰ ਬਾਬੇ ਨੇ ਪਤਾ ਨੀ ਕਿਹਾ, ਉਹਨੇ ਕਿਹਾ ਵੀ ਉਹਨੇ ਪਤਾ ਨੀ ਕੀਮੇ ਨੂੰ ਆਖਿਆ ਵੀ ਤੁਸੀਂ ਆਪਣੇ ਜੀ ਬਾਹਰ ਕੱਢ ਲਓ ਪਿੰਡ ਦੇ, ਪਿੰਡ ਦਾ ਸੌਦਾ ਕਰ, ਇਹੋ ਗੱਲ ਹੈ ਜੀ, ਇਹੋ ਗੱਲ, ਪਿੰਡ ਦਾ ਸੌਦਾ ਕਰ, ਸੌਦਾ ਕਰ ਲਓ ਜਿਹਨੀ ਇੰਨਾ ਬੰਦਾ ਅਮੀਰ ਸੀ, ਦੇਸੀ ਬੰਦਾ ਸੀ ਲੇਕਿਨ ਸਾਦਗੀ ਬੰਦਾ ਕਿਸ ਤਰ੍ਹਾਂ? ਠੀਕ ਹੈ, ਆਹ ਹੋਣਗੇ ਹੋਣਗੇ ਜਵਾਨਾਂ ਦੀ ਸ਼ੋਅ ਹੈ, ਉਹਨਾਂ ਦੀ ਸ਼ੋਅ ਉਹ ਦੇਸੀ ਬੰਦੇ ਹਨ ਉਹਨਾਂ। ਠੀਕ ਹੈ, ਬਿਲਕੁਲ, ਹੁਣ ਤਾਂ ਜਵਾਨਾਂ ਹੀ ਬਦਲ ਗਿਆ ਜੀ। ਠੀਕ ਹੈ, ਠੀਕ। ਅੱਛਾ ਆਪਣੀ ਉਮਰ ਕਿੰਨੀ ਕੁ ਹੋ ਗਈ ਹੁਣ ਭਲਾ? ਉਮਰ ਮੈਂ ਜਦੋਂ ਰਿਆਸਤ ਜਾਂਦਾ ਰਿਹਾ ਨਾ, ਉਦੋਂ ਮੈਂ ਬੱਚਾ ਬਾਬਾ ਕੋਈ ਅੱਠਾਂ ਸੱਤਾਂ ਸਾਲਾਂ ਦਾ ਅੱਠਾਂ ਦਾ। ਅੱਛਾ, ਉਦੋਂ ਅੱਠਾਂ ਦਸਾਂ ਸਾਲਾਂ ਦਾ? ਹਾਂ, ਹੋਏਗਾ, ਬਾਬਾ ਮੈਨੂੰ ਹੋਸ਼ ਹੋ ਗਏ, ਸਭ ਕੁਝ ਜਾਣਦਾ। ਇਹਦਾ ਮਤਲਬ ਹੈ ਕਿ 73-74 ਸਾਲ ਹੋ ਗਿਆ ਪਾਕਿਸਤਾਨ ਬਣੇ ਰਹੇ? ਹਾਂ, ਇੰਨਾ ਚਿਰ ਹੋ ਗਿਆ। ਅਤੇ ਤੁਹਾਡੀ ਉਮਰ ਕੋਈ 83-84 ਸਾਲ ਦੇ ਹੋ ਗਏ? 83-84 ਹੋ ਗਈ। ਹਾਂ, ਇੰਨਾ ਕੁ ਚਿਰ ਹੋ ਗਿਆ, 83-84 ਤੋਂ ਪਹਿਲਾਂ ਨਾ, ਜਦੋਂ ਨਿਸ਼ਾਨ ਤਾਂ। ਅੱਛਾ ਜੀ, ਬੜੀ ਮਿਹਰਬਾਨੀ ਤੁਹਾਡੀਆਂ ਪੁਰਾਣੀਆਂ ਗੱਲਾਂ। ਹਾਂ ਜੀ, ਪੁਰਾਣੀਆਂ ਗੱਲਾਂ ਉਹਨਾਂ ਪਤਾ, ਮੈਂ ਜਾਂਦਾ ਰਿਹਾ ਤਾਂ ਮੈਨੂੰ ਪਤਾ। ਹਾਂ, ਪੁਰਾਣੀਆਂ ਗੱਲਾਂ ਦੱਸੀਆਂ ਨੇ, ਚਲੋ ਯਾਦ ਤਾਜ਼ਾ ਹੋ ਗਈ, ਯਾਦਗਿਰੀਆਂ ਰਹਿਣਗੀਆਂ ਸਾਡੀਆਂ। ਗੱਲਾਂ ਯਾਦਗਿਰੀਆਂ ਰਹਿਣਗੀਆਂ। ਬਿਲਕੁਲ ਬਿਲਕੁਲ, ਸਹੀ ਗੱਲ ਹੈ।